ਸ਼੍ਰੀਕਾਲ ਨਮਸਕਾਰ ਹੈਲੋ ਐਂਡ ਵੈਲਕਮ ਟੂ ਦੀ ਇੰਪਰੋਵ ਸ਼ੋਅ ਵਿਦ ਪ੍ਰਭਜੀਤ ਗਰਚਾ ਅੱਜ ਦੇ ਸਾਡੇ ਨਾਲ ਜਿਹਨੇ ਸੇਮ ਗੈਸਟ ਅਤੇ ਨੈਕਸਟ ਟੋਪਿਕ ਚੱਕੀਏ ਫਿਰ ਕੀ ਆਇਆ ਉੱਧਰ ਦੇਖ ਕੇ ਬੋਲੀਓ ਔਰ ਨਾਮ ਵੀ ਲੈ ਲਿਓ ਹੋਸਟਲ ਰੂਮ ਚ ਬੈਠੇ ਆ ਤੇ ਤੁਝੇ ਹਿੰਦੀ ਆਤੀ ਹੈ ਤੂੰ ਆਪਣਾ ਪੜ੍ਹੋ ਆਰਾਮ ਤੇ ਖਤਮ ਕਰੇਂਗੇ ਠੀਕ ਹੈ ਤਾਂ ਸ਼ੁਰੂ ਕਰ ਫਿਰ ਆ ਜਾਓ ਅੱਗੇ ਦੇਖੀ ਬੜਾ ਕੋਵਿਡ ਆ ਬਾਲ ਦੇਖੇ ਦੇ ਜਿਵੇਂ ਜੂਆਂ ਪਈਆਂ ਹੁੰਦੀਆਂ ਨੇ ਮਾਰ ਦੇਖਾਂ ਦੱਸ ਓਏ ਕੀ ਹੈ ਜੂ ਤੂੰ ਪੜੀ ਲਗਾਓ ਇਹ ਹੈ ਮੈਡਮ ਸਟੇਨ ਲਗਿਆ ਪਿੱਛੇ ਲਗਾਓ ਮਾਰ ਕੋਰ ਮਾਰ ਜੂਏ ਪੜੀ ਮੈਂ ਬਸ ਜੂਏ ਪੜੀ ਕੀ ਹੈ ਭਾਈ ਪੜ ਲੈ ਜੇ ਪੜ ਲਿਆ ਪੇਪਰ ਇਹ ਦੀ ਦੇਰ ਬਾਅਦ ਤੂੰ ਪਹਿਲੇ ਕਿਉਂ ਸ਼ੁਰੂ ਕਰ ਦਿੱਤਾ ਯਾਰ ਬਤਾ ਇਹ ਪੜਾਕੂ ਨਾ ਹੁੰਦੀ ਆ ਇਹ ਉਹਨੂੰ ਦੱਸਦੇ ਨਹੀਂ ਪਰ ਪੜਨ ਤੋਂ ਪਹਿਲਾਂ ਮਹੀਨਾ ਪਹਿਲਾਂ ਪੜ ਲੈਂਦੇ ਨੇ ਤੇ ਕਹਿੰਦੇ ਨੇ ਅਸ ਤਾਂ ਪੜੀ ਨਹੀਂ ये ऐसा तो नहीं कि सुबह झटपुर गया बाइक में आया फटाफट ऐसे हिल के जबर मत गया ऐसा तो नहीं होता ना ऐसा तो नहीं है ये बड़ा मारा कुछ कहना तू मैं नहीं कहना यार पागल बड़े अच्छे बाल भाई तेरे अच्छा ये पता गर्ल शैली में लिया तेरी कोई गर्लफ्रेंड है शैली है नहीं बस किताबें हैं अच्छा तू ठा कहे दा ਇਹਨੂੰ ਪੁੱਛ ਕੱਲ ਕਿਧਰ ਫਿਰਦਾ ਸੀ ਮੋਟਰਸਾਈਕਲ ਤੇ ਬਾਈ ਮੋਟਰਸਾਈਕਲ ਦਾ ਸਰਵਿਸ ਨਹੀਂ ਹੋਇਆ ਤਾਂ ਯਾਹੀ ਇੰਡਸਟਰੀਅਲ ਏਰੀਆ ਔਰ ਬਤਾ ਬਾਈ ਪੜਾ ਦੇ ਕੋਈ ਐਗਜ਼ਾਮ ਜੂ ਮਾਰਾ ਹਮੇ ਕੁਛ ਪੜਾ ਦੇ ਹਮੇ ਬਾਈ ਚਲ Beyond this world, there is a field. Beyond this world, there is a field where I will meet you and then we'll live for eternity. भाई ये रोज़ का टर्न है पक्का दिख के ले रहे तुम्हें कुछ समझ आता है कि नहीं बस सारा दिन घुमा लो लड़कियां पटवा लो बाइक के चला लो और कुछ आता है भाई ये कह रहा है कि ਫੀਲਡ ਦੇ ਆਲੇ ਦੁਆਲੇ ਬਸ ਪਿਆਰ ਹੀ ਪਿਆਰ ਆ ਤਾਂ ਰੋਜ਼ ਗਾਰਡਨ ਨਹੀਂ ਆ ਹੋਰ ਕੀ ਆ ਮੇਰੀ ਐਕਸ ਬਈ ਕੀ ਹੋਇਆ ਰੋਜ਼ ਗਾਰਡਨ ਤੂੰ ਕੀ ਸਮਝਦਾ ਇਹਨੂੰ ਮਾਰ ਇਹ ਕੀ ਸਮਝਦਾ ਕੀ ਆਪਣੇ ਆਪ ਨੂੰ ਪੜਾਕੂ ਸਮਝਦਾ ਆਪਣੇ ਆਪ ਨੂੰ ਅਰੇ ਤੂੰ ਇਹ ਬਤਾ ਪੇਪਰ ਜੰਗ ਸ਼ੁਰੂ ਹੋ ਰਿਹਾ ਕੀ ਹੋਦਾ ਅਬੇ ਹਫਤੇ ਡੇਢ ਹਫਤਾ ਤਾਂ ਹੈ ਹੀ ਹੈ ਤਾਂ ਪੜ ਲਿਓ ਯਾਰ ਕਿ ਤੰਗ ਕਰ ਰਹਾ ਮੈਂ ਯਾਰ ਮੇਰੇ ਕੋ ਪੜਨੇ ਤੋਂ ਹੱਦ ਹੋ ਗਈ ਤੁਹਾਡੀ ਕਿਉਂ ਬੀਅਰ ਪੀਤੇ ਲੈਟਸ ਹੈਵ ਡਰਿੰਕ ਬੀਅਰ ਵਨ ਬੀਅਰ ਫੋਨ ਆ ਗਿਆ ਤੇਰੀ अरे छोड़ से यार बियर पीने चलते चल चले चला है चल मान ले भाई आया हेलो आया यार बैठ कर जगह बैठ जा पढ़ ले पढ़ ले भाई पढ़ ले पढ़ ले पढ़ ले पढ़ ले पढ़ ले ए साले पड़ाकू जवा के थां दे है नहीं ब्रेड के थां मर दे भाई कह रहा ब्रेड बटर जे मैन टाइम यू आस्क वी गिव यू यू स्टडी लॉट स्टडी कहना तू मतलब बहुत जा मतलब तू कह रहा था कि तू ਬਹੁਤ ਹੀ ਫੋਕਸਡ ਹੈ ਬੁੱਝ ਮਤਲਬ ਯੂ ਆਰ ਇੰਟੈਲੀਜੈਂਟ ਯੂ ਆਰ ਜੈਮ ਪਰਸਨ ਹਾਂ ਜੈਮ ਆਫ ਦਾ ਵਰਲਡ ਮਤਲਬ ਕਲੋ ਨਹੀਂ ਹੈ ਤੂੰ ਬੰਦਾ ਮੈਂ ਦੇਖਿਆ ਹਾਂ ਹਿਟੇ ਮੂ ਮਤਲਬ ਯੂ نو ਜੀਨੀਅਸ ਬੈਸਟ ਪਰਸਨ ਇਨ ਦਾ ਹੋਲ ਟ੍ਰਾਈਸਿਟੀ ਇੰਟੈਲੈਕਚੁਅਲ ਹਾਂ ਇੰਟੈਲੈਕਚੁਅਲ ਹੈ ਜੀਨੀਅਸ ਹੀ ਹੁੰਦਾ ਹਾਂ ਅੱਛਾ ਹਾਂ ਸੇਮ ਲਾਈਕ ਦੈਟ ਬਸ ਤੂੰ ਉਹੀ ਹੈ ਮੈਂ ਦੇਖ ਲਿਆ ਲਵ ਯੂ ਬ੍ਰੋ ਲਵ ਯੂ ਯਾਰ ਲਵ ਯੂ
So thank you so much for watching this episode. And agar tonu changa lagya tenu comments title likho assi agle improv te karange. Thank you so much guys for coming. Okay bhai, please do like, share, subscribe my YouTube channel. Thank you.